ਦਰਸ਼ਕੋ, ਦੁਨੀਆ ਦੇ ਸਭ ਤੋਂ ਵੱਡੇ ਲੋਕ ਰਾਜ ਦਾ ਚੋਣਾਂ ਦਾ ਮਹਾਂ ਤਿਉਹਾਰ ਸ਼ੁਰੂ ਹੋ ਚੁੱਕਾ ਹੈ। ਇਸ ਦੀ ਘੋਸ਼ਣਾ 10 ਮਾਰਚ ਨੂੰ ਕੀਤੀ ਗਈ ਸੀ। 11 ਅਪ੍ਰੈਲ ਤੋਂ ਲੈ ਕੇ 19 ਮਈ ਤੱਕ ਵੋਟਾਂ ਪੈਣੀਆਂ। 7 ਪੜਾਅ ਆਉਣੇ ਨੇ ਅਤੇ ਸਾਡੀ ਵਾਰੀ 5ਵੇਂ ਪੜਾਅ ਤੋਂ ਬਾਅਦ ਹੁਣ ਆਖਰੀ ਪੜਾਅ ਯਾਨੀ ਕਿ 19 ਮਈ ਨੂੰ ਆਏਗੀ। ਅੱਜ 5 ਪੜਾਅ ਪੂਰੇ ਹੋਣ ਜਾ ਰਹੇ ਨੇ। ਇਸ ਤਿਉਹਾਰ ਵਿੱਚ ਹੁਣ ਤੱਕ ਤਸਵੀਰ ਸਾਫ਼ ਹੋ ਚੁੱਕੀ ਹੈ ਕਿ ਪੰਜਾਬ 'ਚ ਕਿਸ ਦਾ ਮੁਕਾਬਲਾ ਕਿਸ ਨਾਲ ਹੈ। ਖੈਰ, ਜੋ ਵੀ ਹੈ, ਇਸ 'ਚ ਵੋਟਰ ਦੀ ਭੂਮਿਕਾ ਬੜੀ ਅਹਿਮ ਹੋਏਗੀ। ਵੋਟਰ ਨੇ ਹੀ ਵੋਟਾਂ ਪਾਉਣੀਆਂ ਨੇ, ਵੋਟਰ ਨੇ ਹੀ ਸਰਕਾਰ ਚੁਣਨੀ ਹੈ, ਵੋਟਰ ਨੇ ਹੀ ਕਿਸੇ ਨੂੰ ਜਿਤਾਉਣਾ ਹੈ ਤਾਂ ਵੋਟਰ ਨੇ ਹੀ ਕਿਸੇ ਨੂੰ ਹਰਾਉਣਾ ਹੈ। ਅਤੇ ਅੱਜ ਸਵਾਲ ਇਹ ਹੈ ਕਿ ਸਾਡਾ ਵੋਟਰ ਕਿੰਨਾ ਕੁ ਜਾਗਰੂਕ ਹੈ, ਉਸ ਨੂੰ ਹੋਰ ਜਾਗਰੂਕ ਕਰਨ ਵਾਸਤੇ ਕੀ ਪ੍ਰਬੰਧ ਕੀਤੇ ਗਏ ਨੇ, ਪ੍ਰਸ਼ਾਸਨ ਨੇ ਸੁਤੰਤਰ, ਨਿਰਪੱਖ ਅਤੇ ਪੁਰਅਮਨ ਚੋਣਾਂ ਕਰਵਾਉਣ ਵਾਸਤੇ ਕੀ ਕੀ ਤਿਆਰੀਆਂ ਕੀਤੀਆਂ ਨੇ, ਇਸ ਚੋਣਾਂ 'ਚ ਕਿੰਨੀ ਕੁ ਪਾਰਦਰਸ਼ਿਤਾ ਅਤੇ ਕਿੰਨੀ ਕੁ ਸਥਿਰਤਾ ਹੈ, ਕਿੰਨੀਆਂ ਫੈਸਿਲਿਟੀਜ਼ ਲੋਕਾਂ ਨੂੰ ਦਿੱਤੀਆਂ ਗਈਆਂ ਨੇ, ਕਿੰਨਾ ਕੁ ਇਲੈਕਟ੍ਰੋਨਿਕ ਪ੍ਰਬੰਧ ਵੀ ਕੀਤਾ ਗਿਆ। ਇਹ ਸਾਰੀਆਂ ਗੱਲਾਂ 'ਤੇ ਦਰਸ਼ਕੋ ਅੱਜ ਅਸੀਂ ਸੰਵਾਦ ਕਰਨਾ ਹੈ। ਅਤੇ ਸਾਨੂੰ ਖੁਸ਼ੀ ਹੈ ਕਿ ਸਾਡੇ ਨਾਲ ਨੇ ਡਾਕਟਰ ਰਾਜਨ ਸ਼ਰਮਾ। ਰਾਜਨ ਸ਼ਰਮਾ ਉੱਘੇ ਸਿੱਖਿਅਕ ਅਤੇ ਰਾਜਨੀਤੀ ਸ਼ਾਸਤਰੀ ਨੇ। ਇਹਨਾਂ ਦੇ ਨਾਲ ਬੈਠੇ ਨੇ ਸੁਰਜੀਤ ਲਾਲ ਜੀ। ਸੁਰਜੀਤ ਲਾਲ ਜੀ ਡਿਸਟ੍ਰਿਕਟ ਅਸਿਸਟੈਂਟ ਨੋਡਲ ਆਫਿਸਰ ਸਵੀਪ। ਦਰਸ਼ਕੋ, ਤੁਸੀਂ ਵੀ ਆਪਣੀ ਵੋਟ ਦਾ ਇਸਤੇਮਾਲ ਕਰਨਾ ਹੈ। ਸਾਡਾ ਫੋਕਸ ਇਸ ਉੱਪਰ ਹੈ ਕਿ ਵੋਟ ਪਾਉਣਾ ਸਿਰਫ ਇੱਕ ਅਧਿਕਾਰ ਹੀ ਨਹੀਂ, ਫਰਜ਼ ਵੀ ਹੈ। ਸੋਚ ਕੇ ਵੋਟ ਪਾਓ, ਆਪਣੀ ਸਰਕਾਰ ਅੱਛੀ ਬਣਾਓ, ਸਹੀ ਨੂੰ ਚੁਣੋ ਅਤੇ ਸਹੀ ਸਰਕਾਰ ਬਣਾਓ। ਸਭ ਤੋਂ ਪਹਿਲੇ ਅਸੀਂ ਡਾਕਟਰ ਰਾਜਨ ਜੀ ਨਾਲ ਗੱਲ ਕਰਦੇ ਹਾਂ। ਡਾਕਟਰ ਰਾਜਨ ਜੀ, 17ਵੀਂ ਲੋਕ ਸਭਾ ਦੀਆਂ ਚੋਣਾਂ, ਦੁਨੀਆਂ ਦਾ ਸਭ ਤੋਂ ਵੱਡਾ ਲੋਕ ਰਾਜ, ਇੱਕ ਤਰ੍ਹਾਂ ਨਾਲ ਮਹਾਂ ਉਤਸਵ ਹੈ ਲੋਕਤੰਤਰੀ ਵਿਵਸਥਾ ਦਾ, ਤੁਸੀਂ ਇਸ ਵਿੱਚ ਭਾਰਤੀ ਵੋਟਰ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ? ਦੇਖੋ, ਭਾਰਤੀ ਲੋਕਤੰਤਰ ਜਿਹੜਾ ਹੈ ਜੀ, 90 ਕਰੋੜ ਵੋਟਰ ਜਿਹੜੇ ਹੈ ਉਹ 7 ਫੇਜ਼ ਵਿੱਚ ਆਪਣਾ ਵੋਟ ਦਾ ਅਧਿਕਾਰ ਤਬਦੀਲ ਕਰਨਗੇ ਜੀ ਜੀ। ਔਰ ਵੋਟ ਜਿਹੜਾ ਹੈ ਉਹ ਬੜਾ ਇੱਕ ਪਵਿੱਤਰ, ਮੈਂ ਕਹੂੰਗਾ ਇੱਕ ਤੁਹਾਡਾ ਫਰਜ਼ ਨਹੀਂ ਹੈ, ਇੱਕ ਬੜੀ ਵੱਡੀ ਪਾਵਰ ਹੈ ਜੀ। ਇਹ ਇੱਕ ਬ੍ਰਹਮ ਸ਼ਸਤਰ ਹੈ ਜਿਹੜਾ ਆਦਮੀ ਦੇ ਹੱਥ ਵਿੱਚ ਹੈ, ਉਹਨੂੰ 5 ਸਾਲ ਬਾਅਦ ਜਿਹੜਾ ਹੈ ਇਹ ਮਿਲਦਾ ਹੈ ਕਿ ਉਹ ਆਪਣੀ ਮਰਜ਼ੀ ਦੀ ਸਰਕਾਰ ਚੁਣੇ। ਇੱਥੇ ਮੈਂ ਇਹ ਕਹਿਣਾ ਚਾਹਾਂਗਾ ਕਿ ਚੋਣ ਕਮਿਸ਼ਨ ਨੇ ਬਹੁਤ ਜ਼ਿਆਦਾ ਪ੍ਰਬੰਧ ਕੀਤੇ ਨੇ, ਕਿਉਂਕਿ ਲੋਕਤੰਤਰ ਜਿਹੜਾ ਹੈ ਉਹ ਲੋਕ ਪੱਖੀ ਹੁੰਦਾ ਸਾਰਾ, ਲੋਕ ਸੈਂਟਰਕ ਹੀ ਹੁੰਦਾ ਸਾਰਾ, ਔਰ ਜਿੱਥੇ ਇੱਕ ਵੋਟਰ ਵੀ ਹੈ ਉਹਨੂੰ ਵੀ ਛੋੜਿਆ ਨਹੀਂ ਜਾਵੇ, ਜੋ ਕਿ ਇਲੈਕਸ਼ਨ ਕਮਿਸ਼ਨ ਦਾ ਪ੍ਰੋਗਰਾਮ ਹੈ। ਔਰ ਖਾਸ ਕਰਕੇ ਗੁਜਰਾਤ ਦੇ ਵਿੱਚ ਇੱਕ ਜੰਗਲ ਦੇ ਵਿੱਚ ਗੀਰ ਫੋਰੈਸਟ ਹੈ, ਉੱਥੇ ਇੱਕ ਮਹੰਤ ਵਾਸਤੇ ਇੱਕ ਵੋਟ ਨੂੰ ਲੈਣ ਵਾਸਤੇ ਅਮਲਾ ਫੈਲਾ ਸਾਰਾ ਜਿਹੜਾ ਚੋਣ ਕਮਿਸ਼ਨ ਦਾ। ਇਸੇ ਤਰ੍ਹਾਂ ਹੀ ਆਂਧਰਾ ਪ੍ਰਦੇਸ਼ ਜਿਹੜਾ ਹੈ ਉੱਥੇ ਵੀ ਇੱਕ ਔਰਤ ਰਜਿਸਟਰਡ ਹੈ, ਸ਼ਕੀਲਾ ਉਹਦਾ ਨਾਂ ਹੈ, ਔਰ ਇਲੈਕਸ਼ਨ ਕਮਿਸ਼ਨ ਦੀ ਉੱਥੇ ਟੀਮ 6 ਵਜੇ ਤੱਕ, ਚਾਹੇ ਉਹ ਲੇਹ ਲਦਾਖ ਹੋਵੇ 15,000 ਫੀਟ ਦੀ ਉਚਾਈ 'ਤੇ ਹੋਵੇ, ਉੱਥੇ ਵੀ ਪ੍ਰਬੰਧ ਨੇ, ਲੋਕਾਂ ਨੂੰ ਸਹੂਲਤ ਹੈ, ਚਾਹੇ ਉਹ ਜੰਗਲ ਦਾ ਇਲਾਕਾ ਹੋਵੇ ਚਾਹੇ ਉਹ ਪਹਾੜੀ ਇਲਾਕਾ ਹੋਵੇ, ਹਰ ਤਰ੍ਹਾਂ ਨਾਲ ਇਲੈਕਸ਼ਨ ਕਮਿਸ਼ਨ ਨੇ ਲੋਕਾਂ ਨੂੰ ਬਿਲਕੁਲ ਸਹੂਲਤ ਪ੍ਰਦਾਨ ਕੀਤੀ ਹੈ। ਇਲੈਕਸ਼ਨ ਕਮਿਸ਼ਨ ਨੇ ਸਾਰੇ ਪ੍ਰਬੰਧ ਕੀਤੇ ਨੇ, ਅਸੀਂ ਸਾਰੇ ਪ੍ਰਬੰਧਾਂ ਦੀ ਗੱਲਬਾਤ ਕਰਨੀ ਹੈ। ਸੁਰਜੀਤ ਲਾਲ ਜੀ ਬੈਠੇ ਨੇ ਜਿਹੜੇ ਕਿ ਜ਼ਿਲ੍ਹਾ ਸਹਾਇਕ ਨੋਡਲ ਆਫਿਸਰ ਨੇ ਸਵੀਪ ਦੇ। ਸੁਰਜੀਤ ਲਾਲ ਜੀ, ਇਹ ਵੋਟਰ ਜਿਹੜਾ ਹੈ ਭਾਰਤ ਦਾ, ਤੁਹਾਡੇ ਖਿਆਲ ਨਾਲ ਕਿੰਨਾ ਕੁ ਜਾਗਰੂਕ ਹੈ? ਜੇ ਕਾਫੀ ਜਾਗਰੂਕ ਹੈ ਤਾਂ ਹੋਰ ਕਿੰਨਾ ਕੁ ਕਰਨ ਦੀ ਲੋੜ ਹੈ, ਕਿਉਂਕਿ ਤੁਸੀਂ ਤਾਂ ਫੀਲਡ ਵਿੱਚ ਸਾਰੇ ਪ੍ਰਬੰਧ ਦੇਖ ਰਹੇ ਹੋ ਬਤੌਰ ਨੋਡਲ ਆਫਿਸਰ। ਡਾਕਟਰ ਅਸ਼ਵਨੀ ਜੀ, ਬੜਾ ਵਧੀਆ ਕੁਐਸਚਨ ਕੀਤਾ ਆ ਕਿ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਕਰੀਬਨ ਪੂਰਾ ਸਾਲ ਹੀ ਇੱਕ ਪ੍ਰੋਸੈਸ ਚੱਲਦੀ ਹੈ ਕਿ ਵੋਟਰ ਨੂੰ ਜਾਗਰੂਕ ਕਰਨ ਦੀ। ਉਸ ਦੇ ਲਈ ਅਸੀਂ ਵੱਖ ਵੱਖ ਗਤੀਵਿਧੀਆਂ ਕਰਦੇ ਹਾਂ, ਜਦੋਂ ਸਕੂਲਾਂ ਕਾਲਜਾਂ ਦੇ ਵਿੱਚ ਜਾਂ ਮੁਹੱਲਿਆਂ ਵਿੱਚ ਜਾਈਦਾ, ਅੱਗੇ ਨਾਲੋਂ ਕਾਫੀ ਜਿਹੜਾ ਆ ਸੁਧਾਰ ਆਇਆ ਆ, ਕਹਿ ਲਓ ਕਿ ਅਵੇਅਰਨੈਸ ਦੀ ਡਿਗਰੀ ਅਪ ਹੋਈ ਹੈ। ਅਸੀਂ ਫਿਰ ਵੀ ਜਿਹੜਾ ਆ ਕਿ ਹਰ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਵੋਟਰ ਤੱਕ ਪਹੁੰਚ ਕਰਕੇ ਉਹਦੇ ਨਾਲ ਰਾਬਤਾ ਕਾਇਮ ਕੀਤਾ ਜਾਵੇ, ਤਾਂ ਜੋ 19 ਮਈ ਨੂੰ ਜੋ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਉਸ ਦੇ ਵਿੱਚ ਆਪਣੀ ਜਿਹੜੀ ਆ ਭਾਗੀਦਾਰੀ, ਸ਼ਮੂਲੀਅਤ ਜਿਹੜੀ ਆ ਉਹਦੀ ਕਰਵਾਈ ਜਾ ਸਕੇ। ਪੰਜਾਬ ਦਾ ਜਿਹੜਾ ਵੋਟਰ ਹੈ ਉਸ 'ਚ ਬਾਅਦ ਚੜ ਕੇ ਹਿੱਸਾ ਲਏ ਔਰ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਕਰੇ। ਇਸ ਦੇ ਲਈ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਵਰਿੰਦਰ ਕੁਮਾਰ ਸ਼ਰਮਾ ਜੀ ਵੱਲੋਂ ਜ਼ਿਲ੍ਹੇ ਦੇ ਵਿੱਚ ਵੋਟਰ ਜਾਗਰੂਕਤਾ ਮੁਹਿੰਮ ਨੂੰ ਚਲਾਉਣ ਦੇ ਲਈ ਬੜੇ ਇੱਕ ਸਿਸਟਮੈਟਿਕਲੀ ਕੰਮ ਜਿਹੜਾ ਚਲਾਇਆ ਜਾ ਰਿਹਾ। ਅਸੀਂ ADC ਜਸਵੀਰ ਸਿੰਘ ਜੀ ਸਾਡੇ ਨਾਲ ਆ ਟੀਮ ਦੇ ਵਿੱਚ ਆ, ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਕਰ ਰਹੇ ਹਾਂ। ਔਰ ਇੱਥੇ ਮੈਂ ਮੈਂਸ਼ਨ ਕਰਨਾ ਚਾਹੂੰਗਾ ਕਿ 2 ਸਾਡੇ ਕੋਲ ਸਵੀਪ ਵੈਨ ਚੱਲ ਰਹੀਆਂ ਹੈ ਪੂਰੇ ਜ਼ਿਲ੍ਹੇ ਦੇ ਵਿੱਚ, ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀਆਂ ਹਰ ਮੁਹੱਲੇ, ਹਰ ਜਿਹੜਾ ਪਿੰਡ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਲੋਕਾਂ ਦੇ ਨਾਲ ਜਿਹੜਾ
ਹੈ ਵੋਟਰਸ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਕਿ 19 ਮਈ ਨੂੰ ਅਸੀਂ ਬਿਨਾਂ ਕਿਸੇ ਡਰ ਭੈ ਦੇ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਹੈ ਕਰੀਏ। ਸੁਰਜੀਤ ਲਾਲ ਜੀ, 2 ਸਾਲ ਦੇ ਪਹਿਲੇ ਅਸੈਂਬਲੀ ਦੀਆਂ ਚੋਣਾਂ ਵੀ ਹੋਈਆਂ, ਤੁਸੀਂ ਉਸ ਚੋਣਾਂ 'ਚ ਵੀ ਪ੍ਰਸ਼ਾਸਨ ਦੇ ਕੰਮਕਾਜ ਦੇਖੇ ਅਤੇ ਹੁਣ ਵੀ ਅਸੀਂ ਦੇਖ ਰਹੇ ਹਾਂ, ਕਿੰਨੇ ਕੁ ਲੱਗਦਾ ਹੈ ਫਰਕ ਹੈ ਕਿ ਲੋਕਾਂ ਵਿੱਚ ਚੇਤਨਾ ਆਈ ਹੈ, ਲੋਕ ਜਾਗਰੂਕ ਹੋਏ ਨੇ, ਲੋਕ ਆਪਣੇ ਫਰਜ਼ ਨੂੰ ਸਮਝਦੇ ਹੈ? ਦੇਖੋ, ਲਾਸਟ ਇਲੈਕਸ਼ਨ ਦੀ ਜੇ ਗੱਲ ਕਰੀਏ ਡਾਕਟਰ ਅਸ਼ਵਨੀ ਜੀ, ਕਿ ਅਸੀਂ ਜਿਸ ਵੇਲੇ ਪਿੰਡਾਂ ਵਿੱਚ ਜਾਈਦਾ ਸੀ, ਕਿਸੇ ਰਾਬਤਾ ਕਾਇਮ ਕਰੀਦਾ ਸੀ, ਇਹੋ ਹੀ ਸਿੰਪਲ ਸਵਾਲ ਪੁੱਛੀਦਾ ਕਿ ਕਿੰਨੇ ਕੁ ਵੋਟ ਲੋਕ ਹੈਗੇ ਜਿਨ੍ਹਾਂ ਨੇ ਵੋਟ ਆਪਣੀ ਅਜੇ ਨਹੀਂ ਬਣਾਈ, ਅਤੇ ਕਾਫੀ ਮਾਤਰਾ ਵਿੱਚ ਸੀ। ਲੇਕਿਨ ਹੁਣ ਅਸੀਂ 2 ਸਾਲ ਦਾ ਜਿਹੜਾ ਟਾਈਮ ਲੰਘ ਚੁੱਕਾ, ਇਹਦੇ ਵਿੱਚ ਜੋ ਗਤੀਵਿਧੀਆਂ ਅਸੀਂ ਚਲਾਈਆਂ ਉਹਦੇ ਨਤੀਜੇ ਸਾਡੇ ਸਾਹਮਣੇ ਆ ਰਹੇ ਆ ਕਿ ਅੱਜ ਜੇ ਸਾਡੇ ਗਤੀਵਿਧੀਆਂ ਤੋਂ ਭਾਵ ਮਤਲਬ ਕਿਹੜੀਆਂ ਕਿਹੜੀਆਂ ਗਤੀਵਿਧੀਆਂ? ਹਾਂ, ਉਹਦੇ ਵਿੱਚ ਅਸੀਂ ਸੈਮੀਨਾਰਸ ਵੀ ਕਰੀਦੇ ਆ, ਸੈਲਫੀ ਪੁਆਇੰਟ ਅਸੀਂ ਲਗਾਏ ਆ ਤਾਂ ਜੋ ਜਿਹੜਾ ਯੂਥ ਆ ਉਹ ਆਪਣੇ ਆਪ ਨੂੰ ਐਜ਼ ਏ ਵੋਟਰ ਰਜਿਸਟਰਡ ਕਰਾਵੇ। ਪਹਿਲਾਂ 19 ਅਪ੍ਰੈਲ ਤੱਕ ਅਸੀਂ ਬਹੁਤ ਵੱਡੀ ਜੰਗੀ ਪੱਧਰ 'ਤੇ ਮੁਹਿੰਮ ਚਲਾਈ, ਉਸ ਤੋਂ ਬਾਅਦ ਜਦੋਂ ਸਾਡਾ ਵੋਟ ਬਣਾਉਣ ਦਾ ਕੰਮ ਖਤਮ ਹੋ ਗਿਆ ਤਾਂ ਫਿਰ ਹੁਣ ਅਸੀਂ ਵੋਟ ਯੂਥ ਨੂੰ ਜਿਹੜਾ ਆ ਹਰ ਦੇਸ਼ ਦਾ ਜਿਹੜਾ ਵੋਟਰ ਆ, ਪੰਜਾਬ ਦਾ ਕਹਿ ਲਈਏ, ਜਲੰਧਰ ਦਾ ਕਹਿ ਲਈਏ, ਉਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੋਟੀਵੇਟ ਕਰਨ ਦੇ ਲਈ ਕਿ 19 ਮਈ ਨੂੰ ਆਪਣੀ ਵੋਟ ਜਿਹੜੀ ਆ ਬੂਥ 'ਤੇ ਜਾ ਕੇ ਪਾਏ। ਵੈਸੇ ਪੰਜਾਬ ਦੀਆਂ ਚੋਣਾਂ ਦਾ ਦਰਸ਼ਕੋ ਇਤਿਹਾਸ ਦੱਸਦਾ ਹੈ ਕਿ ਪੰਜਾਬ 'ਚ ਸੁਤੰਤਰ, ਨਿਰਪੱਖ ਔਰ ਪੁਰਅਮਨ ਚੋਣਾਂ ਹਮੇਸ਼ਾ ਹੁੰਦੀਆਂ ਨੇ। ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰੀ ਲੋਕ ਉਸ ਤੋਂ ਵੀ ਜ਼ਿਆਦਾ ਅੱਛਾ ਰਿਕਾਰਡ ਬਣਾਉਣਗੇ। ਪਿਛਲੀ ਵਾਰੀ ਵੀ ਵੋਟ ਪਰਸੈਂਟੇਜ ਬਹੁਤ ਅੱਛੀ ਸੀ, ਡਾਕਟਰ ਰਾਜਨ ਮੇਰੀ ਗੱਲ ਨਾਲ ਸਹਿਮਤ ਹੋਣਗੇ, ਔਰ ਹੁਣ ਲੱਗਦਾ ਹੈ ਕਿ ਸਾਡੀ ਵੋਟ ਪਰਸੈਂਟੇਜ ਵਧੇਗੀ। ਉਹ ਲੋਕਾਂ ਦੀ ਸ਼ਮੂਲੀਅਤ ਔਰ ਜੋਸ਼ ਦੇਖ ਕੇ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਸਾਡਾ ਲੋਕਤੰਤਰ ਜਿਹੜਾ ਹੈ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਹੋ ਰਿਹਾ ਹੈ ਜੀ। ਜੇ ਆਪਾਂ ਪਿਛਲੀ ਲੋਕ ਸਭਾ ਦਾ ਦੇਖੀਏ ਜੀ, 66% ਓਵਰਆਲ ਜਿਹੜਾ ਹੈ ਉਹ ਆਊਟਪੁੱਟ ਜਿਹੜੀ ਸਾਡੀ ਆਈ ਹੈ, ਲੇਕਿਨ ਜਿੱਥੋਂ ਤੱਕ 4 ਦੌਰ ਪੂਰੇ ਹੋਏ ਨੇ ਉਹਦੇ ਵਿੱਚ 1.8% ਜਿਹੜੀ ਹੈ ਉਹ ਵੋਟਾਂ ਦੀ ਜਿਹੜੀ ਸੰਖਿਆ ਉਹ ਅਪ ਹੋਈ ਹੈ। ਤੋ ਅੱਗੇ ਵੀ ਰੁਝਾਨ ਇਹੋ ਜਿਹੇ ਲੱਗ ਰਹੇ ਆ ਕਿ ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਔਰ ਬਾਕੀ ਜਿਹੜੀਆਂ ਸੰਸਥਾਵਾਂ ਹੈ ਜਿਹੜੀਆਂ ਕਿ NGO ਵਗੈਰਾ, ਜਿਸ ਤਰ੍ਹਾਂ ਐਸੋਸੀਏਸ਼ਨ ਫੋਰ ਡੈਮੋਕ੍ਰੈਟਿਕ ਰਿਫੋਰਮ ਹੈ, ਸੰਸਥਾ ਹੈ ਜਿਹੜੀ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ, ਕਿਉਂਕਿ ਹਰ ਜਿਹੜਾ ਮਤਦਾਤਾ ਹੈ ਉਹਦੇ ਕੋਲ ਇਹ ਸਾਰੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਜਿਸ ਵੋਟਰ, ਜਿਸ ਕੈਂਡੀਡੇਟ ਨੂੰ ਚੁਣ ਜਾ ਰਿਹਾ ਹੈ ਉਹਦਾ ਪਿਛੋਕੜ ਕਿਹੋ ਜਿਹਾ ਹੈ, ਉਹਦੀ ਐਜੂਕੇਸ਼ਨ ਕਿਹੋ ਜਿਹੀ ਹੈ, ਉਹਦੇ ਕੋਲ ਪ੍ਰੋਪਰਟੀ ਕਿੰਨੀ ਹੈ, ਉਹਦੀ ਜਿਹੜੀ ਹੈ ਕ੍ਰਿਮੀਨਲ ਬੈਕਗਰਾਊਂਡ। ਇਹ ਇੱਕ ਨਵੀਂ ਚੀਜ਼ ਐਡ ਕੀਤੀ ਗਈ ਹੈ ਕਿ 3 ਵਾਰੀ ਉਹਨੂੰ ਇਲੈਕਸ਼ਨ ਤੋਂ ਪਹਿਲੇ ਨਿਊਜ਼ ਪੇਪਰ ਵਿੱਚ ਜਾਂ TV ਚੈਨਲ ਵਗੈਰਾ 'ਤੇ ਆਪਣਾ ਜਿਹੜਾ ਕ੍ਰਿਮੀਨਲ ਬੈਕਗਰਾਊਂਡ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਹੋਏਗੀ, ਤਾਂ ਕਿ ਲੋਕ ਇੱਕ ਅੱਛੀ ਵੈਲ ਇਨਫੋਰਮ ਜਿਹੜਾ ਹੈ ਔਰ ਇੱਕ ਸਹੀ ਕੈਂਡੀਡੇਟ ਜਿਹੜਾ ਹੈ ਉਹਦੀ ਚੋਇਸ ਕਰ। ਜੀ, ਜਿਵੇਂ ਕਿ ਤੁਸੀਂ ਕਿਹਾ ਵੀ 66% ਦੇ ਕਰੀਬ ਪਿਛਲੀ ਵਾਰੀ ਵੋਟਾਂ ਪਈਆਂ, ਹੁਣ ਲੱਗਦਾ ਹੈ ਕਿ ਕਰੀਬ 1.5% ਹੋਰ ਵਧਿਆ, ਇਹਦਾ ਮਤਲਬ ਹਜੇ ਵੀ ਕੋਈ 30-32% ਲੋਕ ਵੋਟਾਂ ਨਹੀਂ ਪਾਉਂਦੇ। ਸਵਾਲ ਤਾਂ ਇਹ ਹੈ ਵੀ ਉਹ 30-32% ਲੋਕ ਜਿਹੜੇ ਵੋਟਾਂ ਨਹੀਂ ਪਾਉਂਦੇ ਉਹਨਾਂ ਦੇ ਪਿੱਛੇ ਕੀ ਕਾਰਨ ਨੇ ਕਿ ਲੋਕ ਜਿਹੜੇ ਹੈ ਚੱਲ ਕੇ ਪੋਲਿੰਗ ਬੂਥ 'ਤੇ ਨਹੀਂ ਆਉਂਦੇ ਜਾਂ ਉਹਨਾਂ ਦੀ ਵੋਟਿੰਗ ਪਰਸੈਂਟੇਜ ਦੀ ਹਾਜ਼ਰੀ ਜਿਹੜੀ ਉਹ ਪੂਰੀ ਨਹੀਂ ਲੱਗਦੀ? ਦੇਖੋ, ਇਹ ਬੜਾ ਮਹੱਤਵਪੂਰਨ ਕੁਐਸਚਨ ਹੈ, ਕਿਉਂਕਿ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਇਲੈਕਸ਼ਨ ਕਮਿਸ਼ਨ ਦੇ ਆਊਟਪੁੱਟ ਕਿਉਂ ਨਹੀਂ ਆ ਰਹੀ, ਉਹਦੇ ਕਈ ਕਾਰਨ ਨੇ। ਇੱਕ ਬ੍ਰੌਡਲੀ ਅਗਰ ਦੇਖਿਆ ਜਾਏ ਤਾਂ ਜਿਹੜੇ ਅਰਬਨ ਵੋਟਰਸ ਹੈ, ਖਾਸ ਕਰਕੇ ਜਿਹੜੇ ਪੜ੍ਹੇ ਲਿਖੇ ਨੇ, ਇੱਕ ਉਹਨਾਂ ਵਿੱਚ ਇੱਕ ਮਾਇੰਡ ਸੈੱਟ ਕਹਿ ਲਓ ਤੁਸੀਂ ਕਿ ਉਹ ਮਹਿਸੂਸ ਕਰਦੇ ਆ ਕਿ ਮੇਰੀ ਇੱਕ ਵੋਟ ਨਾਲ ਕੀ ਬਣੂੰਗਾ, ਜਦਕਿ ਇੱਕ ਵੋਟ ਹੀ ਜਿਹੜੀ ਬਹੁਤ ਮੈਟਰ ਕਰਦੀ ਹੈ। ਮੈਂ ਇੱਥੇ ਜ਼ਿਕਰ ਕਰਾਂਗਾ ਜਿਹੜਾ ਮੈਂ ਤੁਹਾਨੂੰ ਗੀਰ ਫੋਰੈਸਟ ਦੀ ਗੱਲ ਕਰ ਰਿਹਾ ਸੀ ਕਿ ਉੱਥੇ ਮੰਤ ਜਿਹੜਾ ਹੈ ਉਹਨੇ ਜਦੋਂ ਇੰਟਰਵਿਊ ਲਿਆ ਗਿਆ ਅਤੇ ਉਹਨੂੰ ਪੁੱਛਿਆ ਗਿਆ, ਉਹ ਕਹਿੰਦਾ ਕਿ ਮੈਂ ਬੜਾ ਖੁਸ਼ ਹਾਂ ਕਿ ਇਲੈਕਸ਼ਨ ਕਮਿਸ਼ਨ ਦਾ ਅਮਲਾ ਫੈਲਾ ਹਰ ਜਿਹੜਾ ਚੋਣਾਂ 'ਚ ਮੈਨੂੰ ਜਿਹੜਾ ਮੇਰੀ ਵੋਟ ਲੈਣ ਵਾਸਤੇ ਆਉਂਦਾ ਹੈ, ਔਰ ਕਹਿੰਦਾ ਕਿ ਇੱਕ ਵੋਟ ਵੀ ਇੰਪੋਰਟੈਂਟ ਹੈ। ਔਰ ਉਹਨੇ ਇਹ ਗੱਲ ਕਹੀ ਉਹਦੇ ਵਿੱਚ ਕਿ ਸਾਡੇ ਦੇਸ਼ ਦਾ ਇਤਿਹਾਸ ਹੈ ਕਿ ਪਾਰਲੀਮੈਂਟ ਵਿੱਚ ਇੱਕ ਗੌਰਮੈਂਟ ਇੱਕ ਵੋਟ ਕਰਕੇ ਹਾਰ ਗਈ ਸੀ, ਇਸ ਕਰਕੇ ਇੱਕ ਵੋਟ ਬਹੁਤ ਇੰਪੋਰਟੈਂਟ ਹੈ। ਔਰ ਇਸੇ ਕਰਕੇ ਹੀ ਉਹ ਕਹਿੰਦਾ ਕਿ ਮੈਨੂੰ ਬਹੁਤ ਮਾਣ ਹੈ, ਮੈਂ ਮਹਿਸੂਸ ਕਰਦਾ ਮਾਣ ਕਿ ਮੈਂ ਵੋਟ ਪਾਈ ਆ, ਔਰ ਉਹਦਾ ਰਿਜ਼ਲਟ ਇਹ ਹੈ ਕਿ 100% ਉਸ ਏਰੀਏ ਤੋਂ ਵੋਟ ਪਈ ਹੈ। ਡਾਕਟਰ ਰਾਜਨ, ਤੁਸੀਂ ਇੱਕ ਵੋਟ ਦੀ ਗੱਲ ਕੀਤੀ, ਮੈਂ ਦਰਸ਼ਕ ਨੂੰ ਦੱਸਣਾ ਚਾਹੁੰਦਾ ਕਿ 2008 ਵਿੱਚ ਰਾਜਸਥਾਨ ਦੀ ਨਾਥਦਵਾਰਾ ਸੀਟ 'ਤੇ CP ਜੋਸ਼ੀ ਸਿਰਫ ਇੱਕ ਵੋਟ ਨਾਲ ਹਾਰ ਗਏ, ਔਰ ਉਹਨਾਂ ਦਾ ਡਰਾਈਵਰ ਵੀ ਇੰਨਾ ਮਸਰੂਫ ਰਿਹਾ ਕਿ ਉਹਨੂੰ ਖੁਦ ਹੀ ਵੋਟ ਪਾਉਣ ਦਾ ਮੌਕਾ ਨਹੀਂ ਮਿਲਿਆ। ਅਤੇ ਜੇ ਇੱਕ ਵੋਟ ਵੋਟ ਸਮਝ ਕੇ, ਆਪਣਾ ਫਰਜ਼ ਸਮਝ ਕੇ ਅਸੀਂ ਵੋਟ ਪਾਵਾਂਗੇ ਤਾਂ ਜ਼ਾਹਿਰ ਹੈ ਕਿ ਫਿਰ ਸਾਨੂੰ ਕੋਈ ਸ਼ਿਕਾਇਤ ਕਰਨ ਦਾ ਹੱਕ ਨਹੀਂ ਹੋਏਗਾ ਜੇ ਅਸੀਂ ਵੋਟ ਹੀ ਨਹੀਂ ਪਾਉਣ ਜਾਵਾਂਗੇ ਵੀ ਸਾਡੀ ਸਰਕਾਰ ਇਸ ਤਰ੍ਹਾਂ ਹੈ, ਸਾਡੀ ਸਰਕਾਰ ਉਸ ਤਰ੍ਹਾਂ। ਅਸੀਂ ਆਪਣਾ ਫਰਜ਼ ਪੂਰਾ ਕਰੀਏ, ਕਿਉਂਕਿ ਕਹਿੰਦੇ ਨੇ ਕਿ ਇੱਕ ਵੋਟਰ ਜਾਗਦਾ ਹੈ ਤਾਂ ਪਰਿਵਾਰ ਜਾਗਦਾ ਹੈ, ਪਰਿਵਾਰ ਜਾਗਦਾ ਹੈ ਤਾਂ ਮੁਹੱਲਾ ਜਾਗਦਾ, ਮੁਹੱਲਾ ਜਾਗਦਾ ਹੈ ਤਾਂ ਪਿੰਡ ਜਾਗਦਾ ਹੈ, ਪਿੰਡ ਜਾਗਦਾ ਤਾਂ ਸ਼ਹਿਰ, ਸ਼ਹਿਰ ਜਾਗਦਾ ਤਾਂ ਦੇਸ਼ ਜਾਗਦਾ।
गल एक वोटर तो शुरू होनी है क्यों सुरजीत लाल जी जो तुम जाते हो लोगों को तो कई बार लोग मैं नहीं लगता कि हूँ लोग सोचते साड़ी वोट पैन की होंगे जोड़े लोग वोट पाने रह जाते या खुंझ जाते उन्होंने पिछले कोई होर कारण भी होंगे हो वोटर लिस्ट उन्होंने नाम ना होगा या उस वे शहरों बहर होंगे हो या वैसे हूँ वो टाइम बड़ा चेंज हो गया लोगों जबरदस्ती ले जाने की बजाय लोग चली जाते वोट पा जिस तरह डॉक्टर शर्मा जी ने गल की सी कि 32-33% लोग अजे भी जोड़े अपनी वोट का इस्तेमाल नहीं कर रहे वो 32-33% जोड़े लोग आ वोटर आ उन्होंने अवेयर करने के लिए ही इलेक्शन कमीशन ऑफ इंडिया वालों एक स्वीप प्रोग्राम जोड़ा आ लॉन्च किया गया उस दे तहत असी जोड़ा आ बख गतिविधियां करते हैं जितों तक रही कि कुछ वोटर जोड़े अजे भी इस तरह के आ जे कि अपना राइट टू वोट जोड़ा वोटों वाले दिन नहीं यूज़ करते उसका असं यह भी कह सकते कई बार कोई टेक्निकल मिसटेक हो जाती है कई बार आउट ऑफ स्टेट चले जाता है जिस करके क्योंकि लाइफ जी काफ़ी बिजी आ और ग्लोबलाइजेशन हो रही आ बंदा अज इतें आ कल उत्थे आ तो कोई भी कारण हो सकता लेकिन वो जे कही कि घर बैठा वो थोड़ा जहा घट गया है रुझान हर जो वोटर चाहता कि मैं वोटों वाले दिन वोटा पा वैसे सुस्ती है कि भाई अज छुट्टी है एक तरह मैं कितने जाऊँगा मैं पता नहीं मेरा वोटर सूची में नाम ही है कि नहीं है फिर कितने वोट केंद्र होएगा या फिर उत्थे जाके मैं लाइन च खड़ा होऊंगा मैं एक गल ऐड करनी चाहुंदा सर कि जे कई बार जो शंका प्रगट की जा रही है कि साडा वोटर लिस्ट च ना है या नहीं है वो तुसी घर बैठे ही इंटरनेट पर चैक कर सकते दूसरा साडा बूथ लैवल ऑफिसर जिहड़ा आ वो घर घर जाके जिहड़ा आ पर्ची जिहड़ी आ एक स्लिप जिहड़ी आ वो वंडदा आ कि किहड़े बूथ ते कदों वोट पाउणी तुसी सारा कुछ उहदा वोटर दा नंबर भी दसदा और इसको इलावा चोन कमिशन ने बड़े प्रबंध किए ने कहंदा भावे कि एक सी विजिल ऐप बनाई है 1950 नंबर डायल करके तुसी कोई भी इनक्वायरी कर सकते हो वोटर अवेयरनेस वास्ते हेल्पलाइनस करिया उस बारे तुसी कुछ रोशनी पाओ सुरजीत लाल जी डॉक्टर शर्मा जी अपने बड़ा एक वधिया अश्विनी जी तुसी सवाल कीता भी दिखा रहे सी विजिल ऐप जिहड़ी बनाई हुई है कई बारी लगदा है वोटर नूं कि किते ना किते जिहड़ा आ कोड ऑफ कंडक्ट जिहड़ा आ उहना खिलवाड़ हो रहा है तो अपनी शिकायत जिहड़ी आ दर्ज करन दे चाहुंदा आ लेकिन वो अपना नाम भी जिहड़ा आ वो चाहुंदा कि किसी दे सामने ना आवे तो इलेक्शन कमीशन ऑफ इंडिया वल्लों इस बार जिहड़ी आ बड़ी वधिया ऐप सी विजिल जिहड़ी आ सी स्टैंड फॉर सिटीजन वी विजल स्टैंड फॉर विजिलेंस तो किते भी तुसी खड़े होके जिथे तुहानू लगता कि माल प्रैक्टिस हो रही है उहदी फोटो खिंचो इनफॉर्मेशन दो चार शब्द लिखो और वो जिहड़ी हैडक्वार्टर पहुँच जाती है और तुसी हैरान होंगे कि 100 मिनट के अंदर 100 मिनट के अंदर अंदर उस समस्या का हल जिहड़ा होके वोटर दे कोल शिकायतकर्ता दे कोल पहुँच जाता नाल ही एक हैल्पलाइन जिहड़ी आ गल आपां कीती 1950 आ इलेक्शन कमीशन ऑफ इंडिया वल्लों टोल फ्री आ कोई भी किते भी खड़े होके असीं जिहड़ा कोई भी अपनी जिहड़ी शिकायत है वह दर्ज करवा सकते हैं फोन ते आजकल सारे लोगों को 1950 नंबर डायल करो कोई शिकायत तुसी करो इलेक्शन कमीशन को पहुँचेगी तुहाडी शिकायत की सुनवाई की जाएगी इस तो इलावा भी वोटर अवेयरनैस वास्ते वोटर जागरूकता वास्ते हो कई प्रबंध किए गए इलेक्शन कमीशन वालों सर इस बारे इलेक्शन पाठशाला चुनाव पाठशाला फ्यूचर वोटर जिहड़े आ जिहड़े कि अज तो 2 साल बाद अपनी जिहड़ी एज ए वोटर रजिस्टर करनगे उन्होंने इलेक्शन पाठशाला जिहड़ियां शुरू कीतियां तां जो उन्होंने पहले ही डेमोक्रेसी के बारे जिहड़ा पाठ पढ़ा दिता जाए एक तो यह है दूसरा जिहड़े वोटर साडे रजिस्टर्ड हो चुके आ उन्हां दे नाल सीधा राबता कायम किया जा रहा असी साडे जलंधर दे विच 9 विधानसभा हल्के आ हरेक विधानसभा हल्के दे लई 2-2 असी स्वीप नोडल ऑफिसर लगाए हुए आ जिन्हां नूं 10 तों 15 दे एजुकेशनल इंस्टीट्यूशन और बूथ कुछ जो भी आउंदे आ उन्हां नूं असी जिहड़ा आ वध तों वध कोशिश करदे आ कि मटीरियल प्रेरित करीदा कि मोटीवेट करीदा अपनी वोट दा इस्तेमाल करन दे लई डॉक्टर राजन तुसी राजनीति शास्त्री भी हो सिक्ख्या दे नाल भी जुड़े हुए स्कूलों कालजा यूनिवर्सिटी च किन्ना कु जागरूकता अभियान चल रहा है ताकि बच्चे जड़े अपनियां वोटां बनवान खास करके फर्स्ट टाइम वोटर जड़े है यूथ वोटर जड़ा है उहदे विच तुसी कहो जी प्रवृत्ति वेखदे हो देखो पहले मैं सी विजिल दे नाल एक पॉइंट ऐड करना चाहांगा कि एक होर 117 सर्वेलेंस व्हीकल जड़ियां हैं वह गवर्नमेंट ने प्रबंध किया है कि जिहड़े साडे 13 लोकसभा हल्के है उन्हां नूं ध्यान विच रखदे होए कि वो 117 सर्वेलेंस व्हीकल है जिन्हां दे विच हाईटेक टेक्नोलॉजी है और उन्हां SDM वगैरह जिहड़े डिप्लॉय किए ने जिन्हां दा लिंक जिहड़ा है वो जिहड़ा साडा पंजाब दे चीफ इलेक्शन कमिश्नर ने करना राजू हुणा नाल है
और वो 24 घंटे जिहड़ा विजिल रख रहे ने कि कोई ठंड कोई भी कोई अगर कैमरे दे नाल कित्थे कोई रैली हो रही है कित्थे पोस्टर ने कित्थे कोई ठेके ते कोई रश क्यों है ये सारा कुछ ये पारदर्शी ढंग नाल चोणां नूं पूरी तरह करन वास्ते चोण कमीशन ने सब तो वड्डे लोक राज विच बड़ी अच्छी व्यवस्था कीती खास करके 90 करोड़ वोटर पूरे यूरोप या पूरे अफ्रीका दी इन्नी पापुलेशन नहीं है जिन्ने साडे वोटर ने सो अपने आप च दुनिया सारी दा मीडिया जड़ा है दुनिया साडी सारी दे ऑब्जर्वर जड़े ने वो अज भारत च आके देख रहे ने ए लोक राज दे महा उत्सव नूं तो डॉक्टर राजन मैं गल कर रहा सी नौजवान जड़े फर्स्ट टाइम वोटर ने जी जी ਉਹਨਾਂ ਬਾਰੇ ਤੁਸੀਂ ਕੀ ਮਹਿਸੂਸ ਕਰਦੇ ਪਿਓ ਕੈਸੇ ਆਪਣਾ ਦੇਖੋ ਜਿਹੜਾ ਫਸਟ ਟਾਈਮ ਵੋਟਰ ਹੈ ਉਹਦੇ ਤੇ ਪੋਲੀਟੀਕਲ ਪਾਰਟੀਆਂ ਵੀ ਬਹੁਤ ਜ਼ੋਰ ਲਾ ਰਹੀਆਂ ਕਿਉਂਕਿ ਉਹਦਾ ਬਿਹੇਵੀਅਰ ਜਿਹੜਾ ਵੋਟਿੰਗ ਬਿਹੇਵੀਅਰ ਹੈ ਉਹ ਬੜਾ ਅਲੱਗ ਤਰ੍ਹਾਂ ਦਾ ਹੁੰਦਾ ਕਿਉਂਕਿ ਉਹ ਬੰਦਾ ਹੈ ਜਿਹੜਾ ਕਿਉਂਕਿ ਅੱਜ ਜਿਹੜੀ ਚੋਣ ਹੈ ਉਹਦੇ ਸੋਸ਼ਲ ਮੀਡੀਆ ਦਾ ਬੜਾ ਪ੍ਰਯੋਗ ਹੈ ਔਰ ਨੌਜਵਾਨ ਜਿਹੜਾ ਹੈ ਉਹ ਸਮਾਰਟਫੋਨ ਰੱਖਦਾ ਹੈ ਉਹਨੂੰ ਹਰ ਤਰ੍ਹਾਂ ਦੀ ਜਾਣਕਾਰੀ ਸਮਾਰਟਫੋਨ ਰਾਹੀਂ ਮਿਲ ਜਾਂਦੀ ਹੈ ਔਰ ਉਹ ਬੜਾ ਜਾਗਰੂਕ ਵੀ ਹੁੰਦਾ ਹੈ ਆਲੇ ਦੁਆਲੇ ਵਾਲੇ ਵੀ ਜਾਂਦਾ ਹੈ ਡਾਇਨਾਮਿਕ ਵੀ ਹੁੰਦਾ ਹੈ ਉਹ ਚੇਂਜ ਵੀ ਚਾਹੁੰਦਾ ਹੈ ਇਸ ਕਰਕੇ ਅਗਰ ਕਿਉਂਕਿ ਸਾਡਾ ਸਿਸਟਮ ਹੈਗਾ ਫਸਟ ਪੋਸਟ ਪਾਸ ਜਿਹਦੇ ਵਿੱਚ ਇੱਕ ਥੋੜ੍ਹੀ ਜਿਹੀ ਵੀ ਸਵਿੰਗ ਜਿਹੜੀ ਚੋਣਾਂ ਵੇਲੇ ਦੂਜੇ ਪਾਸੇ ਚਲੇ ਜਾਏ ਤਾਂ ਕੈਂਡੀਡੇਟ ਜਿੱਤ ਸਕਦਾ ਕੈਂਡੀਡੇਟ ਹਾਰ ਸਕਦਾ ਇਸ ਕਰਕੇ ਨੌਜਵਾਨ ਜਿਹੜਾ ਹੈ ਉਹ ਸਵੀਪ ਦੇ ਤਹਿਤ ਉਹਨੂੰ ਸਰਕਾਰ ਜਿਹੜੀ ਵੋਟਾਂ ਬਣਾਉਣ ਦਾ ਕੰਮ ਵੀ ਔਰ ਉਹਨੂੰ ਇਨਵੋਲਵ ਕਰਨ ਦਾ ਕੰਮ ਵੀ ਬੜੀ ਤਨਦੇਹੀ ਨਾਲ ਕਰ ਰਹੀ ਦਰਸ਼ਕੋ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਿਰਫ ਇੰਨਾ ਹੀ ਨਹੀਂ ਪ੍ਰਬੰਧ ਕੀਤਾ ਗਿਆ ਬਲਕਿ ਸਾਰੀ ਚੋਣ ਪਾਰਦਰਸ਼ੀ ਹੋਏ ਈ ਵੀ ਐਮਸ ਦੇ ਦੁਆਰਾ ਸਾਰਿਆਂ ਵਿਵਸਥਾ ਚੱਲਦੀ ਰਹੇ ਈ ਵੀ ਐਮਸ ਦੇ ਨਾਲ ਨਾਲ ਵੀ ਵੀ ਪੈਟ ਵੀ ਰੱਖੀ ਗਈ ਕਿਸੇ ਨੂੰ ਕੋਈ ਸ਼ੱਕ ਨਾ ਹੋਏ ਕਿ ਮੇਰੀ ਵੋਟ ਜਿੱਧਰ ਮੈਂ ਪਾਈ ਹੈ ਉੱਧਰ ਹੀ ਗਈ ਹੈ ਕਿ ਨਹੀਂ ਗਈ ਸੁਰਜੀਤ ਲਾਲ ਜੀ ਇਹ ਈ ਵੀ ਐਮ ਔਰ ਵੀ ਵੀ ਪੈਟ ਔਰ ਸਾਥ ਜਿਹੜੇ ਹੋਰ ਪ੍ਰਬੰਧ ਕੀਤੇ ਗਏ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਡਾਕਟਰ ਅਸ਼ਵਨੀ ਜੀ ਕੁਐਸਚਨ ਹੈ ਕਿ ਪੂਰੇ ਭਾਰਤ ਦੇ ਵਿੱਚ ਹੀ ਇਲੈਕਟ੍ਰੋਨਿਕ ਵੋਟਿੰਗ ਮਸ਼ੀਨ ਦੇ ਨਾਲ ਵੋਟਿੰਗ ਹੋ ਰਹੀ ਆ ਔਰ ਕਈ ਵਾਰੀ ਕਈ ਡਾਊਟਸ ਜਿਹੜੇ ਆ ਉਠਾਏ ਜਾਂਦੇ ਆ ਕਿ ਜੋ ਈ ਵੀ ਐਮ ਆ ਉਹ ਕੁਛ ਜਿਹੜੀ ਉਹਦੇ ਨਾਲ ਮੈਨੀਪੁਲੇਸ਼ਨ ਹੋ ਸਕਦੀ ਹੈ ਲੇਕਿਨ ਆਈ ਵਾਂਟ ਟੂ ਮੇਕ ਇਟ ਕਲੀਅਰ ਕਿ ਕੋਈ ਇਸ ਤਰ੍ਹਾਂ ਦੀ ਨਹੀਂ ਹੈ ਸ਼ੰਕਾ ਕਿ ਵੀ ਵੀ ਪੈਟ ਜਿਹੜਾ ਆ ਇੱਕ ਕਈ ਵਾਰੀ ਵੋਟਰ ਕਹਿੰਦਾ ਹੈ ਕਿ ਮੈਂ ਵੋਟ ਜਿਹੜੀ ਆ ਮਿਸਟਰ ਏ ਬੀ ਸੀ ਨੂੰ ਪਾ ਕੇ ਆਇਆ ਮੈਂ ਚੈੱਕ ਕਰਨੀ ਚਾਹੁੰਦਾ ਕਿ ਮੇਰੀ ਵੋਟ ਜਿਹੜੀ ਆ ਜਿਸ ਕੈਂਡੀਡੇਟ ਨੂੰ ਮੈਂ ਪਾਈ ਆ ਉਸਨੂੰ ਪੈ ਗਈ ਆ ਕਿ ਨਹੀਂ ਅਸੀਂ ਫਿਰ ਅਸੀਂ ਵੀ ਵੀ ਪੈਟ ਜਿਹੜਾ ਆ ਉਹਦੇ ਰਾਹੀਂ ਜਿਹੜਾ ਆ ਦਿਖਾ ਦੇਈਦਾ ਚੈੱਕ ਕਰਵਾ ਦੇਈਦਾ ਆ ਔਰ 7 ਸੈਕਿੰਡ ਦੇ ਲਈ ਉਹ ਪਰਚੀ ਜਿਹੜੀ ਆ ਸਾਹਮਣੇ ਰਹਿੰਦੀ ਆ ਚੈੱਕ ਕਰ ਸਕਦਾ ਆ ਉਸ ਤੋਂ ਬਾਅਦ ਉਹ ਪਰਚੀ ਜਿਹੜੀ ਆ ਉਸੇ ਬਾਕਸ ਦੇ ਵਿੱਚ ਹੀ ਜਿਹੜੀ ਆ ਡਿੱਗ ਪੈਂਦੀ ਆ ਅਤੇ ਇਸ ਤਰੀਕੇ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਈ ਵੀ ਐਮ ਦੇ ਰਿਗਾਰਡਿੰਗ ਅਵੇਅਰਨੈਸ ਜਿਹੜੀ ਆ ਫੈਲਾਈ ਜਾਵੇ ਕਿ ਇਹ ਬਹੁਤ ਹੀ ਇੱਕ ਵਧੀਆ ਜਿਹੜਾ ਆ ਇੱਕ ਬਹੁਤ ਹੀ ਸੇਫ ਜਿਹੜਾ ਆ ਪਾਰਦਰਸ਼ੀ ਆ ਟਰਾਂਸਪੇਰੈਂਟ ਆ ਕੋਈ ਵੀ ਇਹਦੇ ਵਿੱਚ ਮਾਲ ਪ੍ਰੈਕਟਿਸ ਸੀ ਜਾਂ ਕੋਈ ਵੀ ਇਹਦੇ ਨਾਲ ਮੈਨੀਪੁਲੇਟ ਨਹੀਂ ਕੀਤਾ ਜਾ ਸਕਦਾ ਸਿਰਫ ਇੰਨਾ ਹੀ ਦਰਸ਼ਕੋ ਨਹੀਂ ਸਿਰਫ ਇੱਕ ਇੱਕ ਵੋਟਰ ਵਾਸਤੇ ਪ੍ਰਬੰਧ ਨਹੀਂ ਕੀਤਾ ਗਿਆ ਬਲਕਿ ਜਿਹੜੇ ਫਿਜ਼ੀਕਲੀ ਚੈਲੇਂਜਡ ਨੇ ਉਹਨਾਂ ਲਈ ਵੀ ਖਾਸ ਪੋਲਿੰਗ ਬੂਥਾਂ 'ਤੇ ਪ੍ਰਬੰਧ ਹੈ ਜਿਸ ਤਰ੍ਹਾਂ ਨੇਤਰਹੀਨ ਕੋਈ ਹੈ ਜਾਂ ਕਿਸੇ ਨੂੰ ਹੋਰ ਕੋਈ ਫਿਜ਼ੀਕਲ ਡਿਸੇਬਿਲਿਟੀ ਹੈ ਉਹਦੇ ਲਈ ਵੀ ਪੋਲਿੰਗ ਬੂਥਾਂ 'ਤੇ ਇਸ ਵਾਰੀ ਖਾਸ ਕਰਕੇ ਕੁਝ ਖਾਸ ਪ੍ਰਬੰਧ ਕੀਤੇ ਗਏ ਬਿਲਕੁਲ ਜੀ ਬਹੁਤ ਵਧੀਆ ਇੰਟਰਸਟਿੰਗ ਕੁਐਸਚਨ ਹੈ ਕਿ PWD ਵੋਟਰ ਜਿਹੜੇ ਆ ਇਸ ਵਾਰ 8-9 ਹਜ਼ਾਰ ਦੇ ਕਰੀਬ ਜਿਹੜੇ ਆ ਰਜਿਸਟਰਡ ਕੀਤੇ ਗਏ ਜਲੰਧਰ ਦੇ ਵਿੱਚ ਉਹਨਾਂ ਨੂੰ ਹਰ ਸਹੂਲਤ ਜਿਹੜੀ ਅਸੀਂ ਦੇ ਰਹੇ ਹਾਂ ਪਿੱਕ ਐਂਡ ਡਰੋਪ ਦੀ ਕਈ ਵਾਰੀ ਕਿ ਵੋਟਰ ਦੇਖਦਾ ਕਿ PWD ਕਿ ਮੇਰੀ ਜਿਹੜੀ ਆ ਥੋੜ੍ਹੀ ਪ੍ਰੋਬਲਮ ਆ ਅਤੇ ਅਸੀਂ ਉਹ ਉਸਨੇ ਆਪਣੇ ਆਪ ਇੱਕ ਮੈਸੇਜ ਜਿਹੜਾ ਰਜਿਸਟਰਡ ਕਰਨਾ ਐਪ 'ਤੇ ਜਦੋਂ ਮੈਸੇਜ ਉਹਦਾ ਆ ਗਿਆ ਉੱਥੇ ਜਾਊਗੀ ਐਂਬੂਲੈਂਸ ਸਾਡੀ ਆ ਉਹਨੂੰ ਪਿੱਕ ਕਰਕੇ ਲਿਆਊਗੀ ਅਤੇ ਵਾਪਸ ਡਰੋਪ ਕਰੂਗੀ ਔਰ ਉਸ ਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਬੇਸ 'ਤੇ ਉਹਦੀ ਜਿਹੜੀ ਆ ਵੋਟ ਕਾਸਟ ਕਰਵਾ ਦਿੱਤੀ ਜਾਊਗੀ ਇਸ ਵਾਰ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਅਨੁਸਾਰ ਬੜੇ ਵਧੀਆ ਪ੍ਰਬੰਧ ਜਿਹੜੇ ਕੀਤੇ ਗਏ ਆ ਤਾਂ ਜੋ ਕੋਈ ਵੀ ਵੋਟਰ ਜਿਹੜਾ ਆ ਉਹ ਵੋਟ ਪਾਉਣ ਤੋਂ ਵਾਂਝਾ ਨਾ ਰਹਿ ਜਾਵੇ ਇਹ ਨਾ ਸੋਚੇ ਕਿ ਲਾਈਨ ਉੱਥੇ ਬੜੀ ਲੰਬੀ ਹੋਊਗੀ ਇਸ ਤਰ੍ਹਾਂ ਦੀਆਂ ਕਈ ਵਾਰੀ ਸਮੱਸਿਆਵਾਂ ਆਉਂਦੀਆਂ ਲੇਕਿਨ ਇਸ ਵਾਰ ਸੀਨੀਅਰ ਸਿਟੀਜ਼ਨ ਦੇ ਲਈ ਵੀ ਅਸੀਂ ਵਧੀਆ ਅਰੇਂਜਮੈਂਟ ਕਰ ਰਹੇ ਹਾਂ ਦੂਸਰੀ ਗੱਲ ਮੈਂ ਸਰ ਐਡ ਕਰਨੀ ਚਾਹੁੰਦਾ ਹਾਂ ਮਾਡਲ ਪੋਲਿੰਗ ਬੂਥ ਜਿਹੜੇ ਆ ਅਸੀਂ ਵੈਸੇ ਤਾਂ ਸਾਰੇ ਬੂਥ ਜਿਹੜੇ ਆ ਇਸ ਤਰ੍ਹਾਂ ਬਣਾ ਰਹੇ ਹਾਂ ਕਿ ਉੱਥੇ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ ਲੇਕਿਨ ਫਿਰ ਵੀ ਹਲੇ ਇੱਕ ਹਲਕੇ ਦੇ ਵਿੱਚ ਵਿਧਾਨ ਸਭਾ ਹਲਕੇ ਦੇ ਵਿੱਚ ਅਸੀਂ ਕੁਛ ਸਪੈਸ਼ਲ ਜਿਹੜੇ ਆ ਬੂਥ ਬਣਾ ਰਹੇ ਹਾਂ ਮਾਡਲ ਜਿਨ੍ਹਾਂ ਦਾ ਨਾਂ ਦੇਵਾਂਗੇ ਉੱਥੇ ਕੁਛ ਆਮ ਬੂਥਾਂ ਨਾਲੋਂ ਕੁਛ ਸਪੈਸ਼ਲ ਜਿਹੜੀਆਂ ਫੈਸਿਲਿਟੀਜ਼ ਵੋਟਰਸ ਦੇ ਲਈ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ ਦੇਖੋ ਹੁਣ ਉਹ ਡਰਾਈ ਪੋਲਿੰਗ ਨਹੀਂ ਹੈ ਕਿ ਤੁਸੀਂ ਜਾਓ ਤਾਂ ਲੰਬੀ ਲਾਈਨ ਮਿਲੇ ਤੁਹਾਨੂੰ ਉੱਥੇ ਪਾਣੀ ਵੀ ਮਿਲੇਗਾ ਵੀਲ ਚੇਅਰ ਵੀ ਮਿਲੇਗੀ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਣਗੀਆਂ ਤੁਹਾਨੂੰ ਲਿਜਾਇਆ ਵੀ ਜਾਏਗਾ ਕਹਿੰਦਾ ਮਤਲਬ ਇਹ ਲੋਕ ਰਾਜ ਵਿਵਸਥਾ ਵਿੱਚ ਚੋਣਾਂ ਦਾ ਸਾਰਾ ਪ੍ਰਬੰਧ ਇੱਕ ਤਿਉਹਾਰ ਦੀ ਤਰ੍ਹਾਂ ਹੈ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਸਾਡਾ ਮਕਸਦ ਵੀ ਇਹੀ ਹੈ ਔਰ ਰਾਜਨ ਜੀ ਅੱਜ ਕੱਲ੍ਹ ਜਿਹੜਾ ਸਰਕਾਰ ਹੈ ਉਹਦਾ ਚੌਥਾ ਅੰਗ ਮੀਡੀਆ ਨੂੰ ਮੰਨਿਆ ਗਿਆ ਮੀਡੀਆ ਵੀ ਸਿਰਫ ਉਹ ਨਹੀਂ ਦੂਰਦਰਸ਼ਨ ਜਾਂ ਰੇਡੀਓ ਬਲਕਿ ਇਲੈਕਟ੍ਰੋਨਿਕ ਮੀਡੀਆ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ
उस च भी कोई एथिक्स जड़ा है उस नूं लागू किया गया उस बारे तुसी की कहना चाहोगे? देखो बिल्कुल चौथा थंब है मीडिया दे राही सारी इनफॉर्मेशन जिहड़ी है वो लोगों तक पहुँचती है और उन्होंने अपनी सही रिपोर्टिंग जिहड़ी है ईवन उहदे विच एफएम चैनल जिहड़े है वह भी बड़े जोर शोर नाल सरकार जिहड़ा है प्रोग्राम जिहड़ा उन्हां दा लोकां नूं प्रेरित कर रहे ने कि वध तों वध जिहड़ा है क्योंकि अगर असी एथिकल वोटिंग की गल करते हैं तो एथिकल मीडिया तो बिना एथिकल वोटिंग नहीं हो सकती तो इस करके मीडिया जिहड़ा है वो सरकार की गल लोगों तक पहुँचाउण और लोगों दी भावनावां नूं सरकार तक पहुँचाउण दा काम करता है माध्यम है और इस करके मीडिया की बहुत ज़्यादा महत्ता है। मैं समझदा हाँ कि पूरी दुनिया साढ़े वल देख रही है कि भारत में लोकतंत्र जिहड़ा है वो कितनी मजबूती नाल चल रहा है। मैं तो गल करूँगा कि आस्ट्रेलिया में भी इलैक्शन हो रहे हैं और उत्थे 18 तरीक नूं रिजल्ट आना है 23 तरीक नूं रिजल्ट आना जिहड़े उत्थे भारती गए हुए ने वो कहिंदे सानू ज़्यादा एक्साइटमेंट भारत दे रिजल्ट दी हैगी है बजाय कि आस्ट्रेलिया दे रिजल्ट दी। सही गल है, देश दा भविख जिहड़ा है सरकार नवीं बननी है उस उपर सारा कुछ चोणां दे उपर ही मनसर करदा है। इस एक गल सुरजीत लाल जी जिसनों असी कोड ऑफ कंडक्ट कहने भी ज़्यादा पैसा खर्चा ना हो कोई प्रलोभन ना दिता जाए कोई जात धर्म भाषा के आधार के उपर कोई एक कोड ऑफ कंडक्ट चोन कमीशन वालों भी पूरी नज़र रखी जाती है। बिल्कुल सर, डिस्ट्रिक्ट लैवल से विधानसभा लैवल से भी हर जिहड़ियां टीमां वक्रियां वक्रियां बनाईयां गईयां जो कि फील्ड दे विच जांदियां आ बड़े सिस्टमैटिकली जिहड़ा आ ऑब्जर्व किया जा रहा तां जो किसी भी वोटर नूं जिहड़ा आ लालच दे के जां उहदी जिहड़ी थिंकिंग उहदी जिहड़ी आ वोट दा उहनूं बदलिया ना जावे। ते साडे जलंधर दे विच मीडिया सैट भी एक असीं मीडिया सैल कायम किया होया जिस ते असीं जिहड़ा डेली अपडेट जिहड़ा चैक कर रहे हां कि कित्थे किहड़ी गतिविधि चल रही है। मीडिया ते फिर पेड न्यूज़ उपर भी नज़र, बिल्कुल जी बिल्कुल, फेक न्यूज़ पेड न्यूज़ भी पैसे दे के भी कई लोग अपनी न्यूज़ लगवाते उस पर भी चेक पूरा रखा गया है। दरअसल एथिकल वोटिंग और एथिकल मीडिया नैतिक जिम्मेवारी साड़ी असी सारी उस चीज़ के उपर नज़र रख के ताई अपना लोकतंत्र जड़ा है उन्हें सब तो वड्डा ही नहीं बनाना बल्कि सब तो आदर्श सब तो कामयाब और सब तो एक तरह नाल पवित्र जड़ा है लोकराज असी बनाना है। डॉक्टर राजन आज जी इस मौके पर कई माइग्रेंट वोटर्स होंगे जी जी कई पोस्टल वोटिंग द्वारा करते हैं कोई जिस तरह कोई सिक्योरिटी फोर्स लोग लगे हुए उस दे प्रबंध भी सारे इस चोना पूरी व्यवस्था की गई है जी जिदा आर्म्ड फोर्सेज है इलैक्ट्रॉनिकली उन्होंने सारा जड़ा है वो अपनी कास्ट कर सकते हैं जिस तरह पोल जड़ा कोई 18,000 जिहड़े इंप्लॉय जलंधर शहर च लगे हुए ने उन्हां वास्ते पोस्टल वोटिंग का जिहड़ा बैलेट सिस्टम है EDC उहदा प्रबंध किया गया ज इस तो अलावा जिहड़े माइग्रेंट लेबर है एक कारण थोड़ा जिहा भी है घट वोटां दा कि कई बार माइग्रेंट लेबर जिहड़ी है उन्हां वो वोट अपना कास्ट नहीं करदे जी लेकिन बॉम्बे वर्गे शहर विच तो बहुत ज़्यादा जिहड़े लोग दूसरे राज्यां तो स्थापित ने उन्हां दी पूरी व्यवस्था की है तां कि वो अपने वोट का जिहड़ा क्योंकि ये एक बड़ा पवित्र और बड़ा कीमती अधिकार है जिहड़ा बड़ी मेहनत नाल सानूं मिलिया और सानूं इहदा बड़ा ही सच्चे ते सुच्चे तरीके राहीं प्रयोग करना चाहिए। सुरजीत लाल जी हुण जिद्दां वोटण वाले दिन टाइमिंग की ने उन्हां लई लोगां लई हैल्पलाइन की हो सकती है जे किसी नूं कोई अड़चन आउंदी है या उन्हां नूं घरों तुरन वेले कीड़ियां कीड़ियां चीज़ां जिद्दां कीड़ा आई कार्ड या कोई पैन नंबर या कोई ऐसा ख्याल रखना चाहिए है इस बारे तुझ कोई दर्शकों नूं मैसेज देना चाहो? इलैक्शन कमीशन ऑफ इंडिया वालों बहुत एक लंबी चौड़ी जी लिस्ट जारी की गई है कोई भी ID प्रूफ फोटो आइडेंटिटी कार्ड जो लैके जाए कोई जरूरी नहीं है कि अपना वोटर कार्ड ही लैके जाना कोई भी ID प्रूफ नाल लैके जाए अपनी वोट उन्हें पहले ही चेक की हुई है बस एक पोलिंग ऑफिसर जी टीम है उन्होंने सैटिस्फाई करना है तो अपनी वोट जी कास्ट कर सकता है जी बिल्कुल ठीक है। और कोई भी एक अद्धा कार्ड मतलब चाहे वो आई कार्ड लै जाओ वोटर आई कार्ड जो है जो वो नहीं है ड्राइविंग लाइसेंस लै जाओ कोई पैन वाला लै जाओ कोई आधार अपना आधार कार्ड जोड़ा है वो लै जाओ सो कहने का भाव यह है भी तुम जाओ जरूर अपनी वोट का इस्तेमाल करो उत्थे सारे जने तुहाडी मदद लई बैठे ने ताकि तुम ये लोकतंत्र के जड़े महा त्यौहार में शामिल हो सको। डॉक्टर राजन और राजनीति शास्त्री या शिक्षक तुसी वोटर नूं की मैसेज देना चाहोगे खास करके 19 मई वास्ते की कहना चाहोगे? देखो इलेक्शन कमीशन ने और सरकार ने पूरा अपना जोर लगा दिया तो हुण जिहड़ा बॉल है वो तो वोटर की कोर्ट में ही है और इन्हें इंतजाम दे क्योंकि पैसा जिहड़ा है टैक्सपेयर का ही पैसा साडा अपना ही पैसा जिहड़ा इलेक्शन ते और बड़े कॉस्टली इलेक्शन हुण जा रहा क्योंकि
ਜਿਹੜੇ ਸਟਾਫ ਡਿਊਟੀ 'ਤੇ ਹੈ, ਉਹਨਾਂ ਦੀ ਸਿਕਿਉਰਿਟੀ ਫੋਰਸਿਸ ਡਿਊਟੀ 'ਤੇ ਹੈ, ਇੰਨਾ ਵੱਡਾ ਖਰਚਾ ਹੋ ਰਿਹਾ ਹੈ, ਦੇਸ਼ ਦੀ ਬਿਹਤਰੀ ਵਾਸਤੇ ਹੋ ਰਿਹਾ, ਇੱਕ ਚੰਗੀ ਐਫੀਸ਼ੀਐਂਟ ਗਵਰਨਮੈਂਟ ਵਾਸਤੇ ਹੋ ਰਿਹਾ, ਅਤੇ ਘਰੋਂ ਨਿਕਲੋ ਔਰ ਆਪਣੇ ਵੋਟ ਦਾ ਜਿਹੜਾ ਹੈ ਸਹੀ ਪ੍ਰਯੋਗ ਕਰੋ। ਬਜ਼ੁਰਗ ਜਿਹੜੇ ਹੈ ਉਹਨਾਂ ਨੂੰ ਵੀ ਹਰ ਤਰੀਕੇ ਰਾਹੀਂ ਸੁਵਿਧਾ ਵੀ ਹੈ, ਉਹਨਾਂ ਨੂੰ ਨਾਲ ਲੈ ਕੇ ਜਾਓ, ਕਿਉਂਕਿ ਲਾਸਕੀ ਇੱਕ ਗੱਲ ਕਹਿੰਦਾ ਹੈ ਕਿ ਇਟਰਨਲ ਵਿਜੀਲੈਂਸ ਇਜ਼ ਦਾ ਪ੍ਰਾਈਸ ਆਫ ਲਿਬਰਟੀ। ਬਿਲਕੁਲ ਠੀਕ, ਜੇਕਰ ਲੋਕ ਜਾਗਦੇ ਰਹਿਣ ਤਾਂ ਲੋਕਤੰਤਰ ਤਾਂ ਹੀ ਜ਼ਿੰਦਾ ਰਹਿੰਦਾ ਹੈ। ਲੋਕ ਜਾਗਣਗੇ, ਸਾਡਾ ਲੋਕ ਰਾਜ ਮਜ਼ਬੂਤ ਹੋਏਗਾ, ਸਰਕਾਰ ਮਜ਼ਬੂਤ ਹੋਏਗੀ, ਔਰ ਲੋਕਾਂ ਦੀਆਂ ਉਮੀਦਾਂ ਜਿਹੜੀਆਂ ਉਹ ਪੂਰੀਆਂ ਹੋਣਗੀਆਂ। ਦਰਸ਼ਕੋ, ਵੋਟ ਪਾਉਣ ਦਾ ਅਧਿਕਾਰ ਕੋਈ ਤੋਹਫੇ 'ਚ ਨਹੀਂ ਮਿਲਿਆ, ਇਹਦੇ ਲਈ ਬੜੀਆਂ ਕੁਰਬਾਨੀਆਂ ਦਿੱਤੀਆਂ ਗਈਆਂ, ਤਾਂ ਇਸ ਕਰਕੇ ਤੁਸੀਂ ਆਪਣੇ ਹੱਕ ਦਾ ਸਹੀ ਇਸਤੇਮਾਲ ਕਰੋ, ਸਹੀ ਵੋਟ ਪਾਓ ਅਤੇ ਸਹੀ ਨੂੰ ਚੁਣੋ, ਔਰ 19 ਤਰੀਕ ਨੂੰ ਆਪਣਾ ਫਰਜ਼ ਪੂਰਾ ਕਰੋ ਬਤੌਰ ਪੰਜਾਬੀ। ਸ਼ੁਕਰੀਆ, ਨਾਲ ਹੀ ਡਾਕਟਰ ਰਾਜਨ ਔਰ ਸੁਰਜੀਤ ਲਾਲ ਜੀ ਦਾ ਵੀ ਸ਼ੁਕਰੀਆ। ਅਸੀਂ ਫਿਰ ਮਿਲਾਂਗੇ ਵੋਟਰਸ ਦੇ ਜਿਹੜੇ ਇਸ ਉਤਸਵ 'ਤੇ ਚਰਚਾ ਕਰਨ ਲਈ। ਬਹਰਹਾਲ ਅੱਜ ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।